بسم الله الرحمن الرحيم. إن وعد الله حق فلا تغرنكم الحياة الدنيا ولا يغرنكم بالله الغرور. أعوذ بالله من الشيطان الرجيم. بسم الله الرحمن الرحيم. الحمد لله رب العالمين والعاقبة للمتقين والجنة للمؤمنين والنار للمنكرين، ثم الصلاة والسلام على حبيبنا وحبيب إله العالمين أبي القاسم محمد وعلى أهل بيته الطيبين الطاهرين المعصومين. قد قال الله تعالى: قد أفلح من زكاها، صدق الله العلي العظيم. غیبت دے اسباب دے چوں گزشتہ گفتگو دے وچ ایک سبب بیان ہویا ہے، خود ثنائی. خود ثنا انسان، جو شخص ہر محفل وچ خود اپنی زبانی اپنی تعریف کر دے، اگر کوئی دوسرا تعریف کرے، کوئی ہور تعریف کرے، زمانہ تعریف کرے، وہ الگ بات ہے، لیکن خود اپنی تعریف کرنا یہ انسان دے تکبر دی علامت ہے. یہ متکبر انسان ہے، تکبر آ گیا ہے، اپنے آپ کو اچھا سمجھ رہا ہے، تعریف کر رہا ہے. جب اس نے خود اپنے آپ کو اچھا سمجھے، لوگ اچھا سمجھیں ایک الگ چیز ہے، لیکن خود اپنے آپ کو انسان اچھا سمجھے، نیک سمجھے، بڑا آدمی سمجھے، اور عموماً یہ چیز جہالت کی وجہ تو پیدا ہو جاتی ہے. کافی لوگ اپنے آپ کو بہت اچھا سمجھ دیں، نیک سمجھ دیں، محفل اپنی تعریف کر دیں کہ میں نے وہ کام کیتا، جڑا کام نہیں بھی کیتا وہ بھی اس کیتا ہے، سارے کام دنیا دے اس کیتے ہیں. یعنی اس نے اپنے آپ کو خدائی دی کرسی تے بٹھا دیتا کہ گویا کہ ہوں اے خدا ہے، خدا نے نہیں کیتا، سارے کام اس آپ کیتے ہیں. حالانکہ جو بھی انسان اچھا کام کر دے، جو بھی کام کوئی نیکی انجام دیندا ہے، کوئی عبادت کر دے، خدمت خلق کر دے، کسی غریب انسان دی مدد کر دے، جو بھی اچھائی دا ارتکاب کر دے، بغیر توفیق پروردگار دے، خدا دی دتی ہوئی توفیق قدرت طاقت تو بغیر، یہ انسان ایک ذرہ برابر بھی نیکی انجام نہیں دے سکدا. جب اس نو خدا نے توفیق دیتی ہے تے حق بندا ہے ہر نیک دے اتے، جس نے کوئی نیکی انجام دیتی ہے، نیکی بجا لیاون والے شخص تے، یا نیکی بجا لیاون تو بعد خود اپنی تعریف کر رہا ہے، بلکہ نیکی تو بعد تعریف خدا دی ہوئے، خدا دی شان بیان کرے، خدا دا ذکر کرے، خدا دی تعریف کرے، اُدی حمد کرے، اُدے لطف نو بیان کرے، اُدی دتی توفیق نو بیان کرے کہ اللہ دا لطف ہے، اللہ دا کرم ہے، بجائے اس دے کہ اللہ دا لطف قرار دے وے، اللہ دی تعریف کرے، اُدی بارگاہ شکر ادا کرے، شکرانہ بجا لیاوے کہ اے مالک، میرے جے گناہگار نو، میرے جے خطا کار نو، میرے جے حقیر و ذلیل انسان نو اتنا بڑا تو نے کرم کیتا اور لطف کیتا کہ میں گناہگار کلوں تو نے نیکی والا کام لیا ہے. تا پھر اس نو اپنے خدا دا احسان مند اور ممنون احسان ہونا چاہیے، اور اس دی ثنا و حمد کرے اور تعریف کرے، اور دے لطف نو اور توفیق نو بیان کرے. لیکن اس نے کیا کیتا ہے؟ اپنی ذات دی طرف رخ موڑ لیا ہے. لہذا اگر اس نے وہ عمل کیتا بھی ہے تو دی کوئی قیمت نہیں، کیونکہ اللہ پاک نو تے عاجزی پسند ہے. اس واسطے کہ اللہ اس دے عمل دا محتاج نہیں کہ اپنی تعریف جو کر رہے، کیا یا خدا اس دا محتاج ہے؟ کیا وہ خدائی اس تو بغیر نہیں رہ سکتی کہ اس نے وہ خدائی نو ٹیک دیتی ہے،
ਖੁਦਾਈ ਉਸ ਦੀ ਖੁਦਾਈ ਦੀ ਨੇਕੀ 'ਤੇ ਕਾਇਮ ਹੈ? ਨਹੀਂ, ਪੂਰੀ ਕਾਇਨਾਤ ਖੁਦਾ ਦੀ ਇਬਾਦਤ ਕਰੇ ਜਾਂ ਪੂਰੀ ਕਾਇਨਾਤ ਮੁਖਾਲਫਤ ਕਰੇ, ਸਾਰੀ ਕਾਇਨਾਤ ਦੁਨੀਆ ਖੁਦਾ ਨੂੰ ਮੰਨ ਲਵੇ ਔਰ ਈਮਾਨ ਲਿਆਵੇ, ਹਰ ਕੋਈ ਕਾਫਰ ਮੁਨਕਰ ਹੋ ਜਾਏ, ਖੁਦਾਵਾਂ ਦੇ ਆਲਮ ਦੀ ਖੁਦਾਈ ਦੇ ਵਿੱਚ ਜ਼ਰਾ ਬਰਾਬਰ ਨਾ ਇਜ਼ਾਫਾ ਹੁੰਦਾ ਨਾ ਕਮੀ ਹੁੰਦੀ। ਇਸ ਵਾਸਤੇ ਅੱਲਾਹੁ ਸਮਦ, ਅੱਲਾ ਬੇਨਿਆਜ਼ ਹੈ। ਜਬ ਮਾਲਿਕ ਬੇਨਿਆਜ਼ ਹੈ ਔਰ ਖੁਦਾ ਨੇ ਇਸ ਨੂੰ ਤੋਫੀਕ ਦਿੱਤੀ ਹੈ ਕਿ ਐ ਬੰਦੇ ਖੁਦਾ ਤੂੰ ਨੇਕੀ ਬਜਾ ਲਿਆ, ਨੇਕੀ ਦਾ ਇਲਹਾਮ ਖੁਦਾ ਨੇ ਦਿੱਤਾ, ਨੇਕੀ ਦੀ ਤਾਕਤ ਖੁਦਾ ਨੇ ਦਿੱਤੀ, ਨੇਕੀ ਵਾਲੇ ਪਾਸੇ ਸ਼ੌਕ ਖੁਦਾ ਨੇ ਪੈਦਾ ਕੀਤਾ, ਜਿਨ੍ਹਾਂ ਆਜ਼ਾਬ ਜਵਾਰੇ ਨਾਲ ਇਸਨੇ ਨੇਕੀ ਅੰਜਾਮ ਦਿੱਤੀ, ਉਹ ਆਜ਼ਾਬ ਜਵਾਰੇ ਖੁਦਾ ਨੇ ਅਤਾ ਕੀਤੇ, ਉਹਨੇ ਤਾਕਤ ਅੱਲਾ ਨੇ ਅਤਾ ਕੀਤੀ, ਖੁਦਾ ਦੇ ਦਿੱਤੇ ਰਿਜ਼ਕ ਤੋਂ ਇਸਨੇ ਤਾਕਤ ਹਾਸਿਲ ਕੀਤੀ, ਫਿਰ ਨੇਕੀ ਅੰਜਾਮ ਦਿੱਤੀ। ਬਈ ਇਸਨੇ ਅਗਰ ਨਮਾਜ਼ ਪੜ੍ਹੀ ਹੈ ਤਾਂ ਜਿਨ੍ਹਾਂ ਆਜ਼ਾਦ ਨਾਲ ਨਮਾਜ਼ ਪੜ੍ਹੀ, ਉਹ ਆਜ਼ਾਦ ਕਿਸਨੇ ਅਤਾ ਕੀਤੇ? ਉਹਨਾਂ ਆਜ਼ਾਦ ਜਿਹੜੀ ਤਾਕਤ ਮਿਲੀ ਹੈ ਰਿਜ਼ਕ ਦੀ ਵਜ੍ਹਾ ਤੋਂ। ਅਗਰ ਇਸ ਕੋਲ ਰਿਜ਼ਕ ਖਤਮ ਹੋ ਜਾਏ, ਰੋਜ਼ੀ ਖੁਦਾ ਹੱਥ ਰੋਕ ਦੇਵੇ ਔਰ ਰੋਜ਼ੀ ਅਤਾ ਨਾ ਕਰੇ, ਤਾਂ ਇਹਦੇ ਆਜ਼ਾਦ ਬੇਹਿਸ ਬੇਜਾਨ ਹੋ ਜਾਣ, ਬੇਹਰਕਤ ਹੋ ਜਾਣ, ਨਾ ਨਮਾਜ਼ ਪੜ੍ਹ ਸਕੇ, ਨਾ ਤਲਾਵਤ ਕਰ ਸਕੇ, ਨਾ ਕਿਸੇ ਦੀ ਮਦਦ ਕਰ ਸਕੇ, ਨਾ ਹਜ 'ਤੇ ਜਾ ਸਕੇ। ਇਸ ਨੇ ਜੋ ਕੁਛ ਵੀ ਕੀਤਾ, ਜੋ ਵੀ ਨੇਕੀ ਅੰਜਾਮ ਦਿੱਤੀ ਹੈ, ਉਸਨੇ ਖੁਦਾ ਦੀ ਇਨਾਇਤ, ਲੁਤਫ ਓ ਕਰਮ ਦੇ ਨਾਲ ਅੰਜਾਮ ਦਿੱਤੀ ਹੈ। ਬਸ ਇਨਸਾਨ ਬਹੁਤ ਬੜਾ ਗਾਫਿਲ ਇਨਸਾਨ ਹੈ। ਲੈਜ਼ ਮੋਲ ਆਫ ਮੈਨਨ ਕਿ ਕਦੀ ਵੀ ਇਨਸਾਨ ਮੋਮਿਨ ਆਪਣੀਆਂ ਤਾਰੀਫਾਂ ਨਾ ਕਰ ਸੀ, ਖੁਦ ਆਪਣੀ ਜ਼ਬਾਨੀ ਉਹ ਇਨਸਾਨ ਆਪਣੀ ਤਾਰੀਫ ਨਾ ਕਰ ਸੀ, ਬਲਕਿ ਅਗਰ ਲੋਕ ਵੀ ਤਾਰੀਫ ਕਰ ਸਨ ਤਾਂ ਖੌਫਜ਼ਦ ਹੋ ਗਿਆ ਸੀ, ਇਸ ਚੀਜ਼ ਨਾਲ ਨਫ਼ਰਤ ਹੋ ਸੀ ਕਿ ਮੇਰੀ ਤਾਰੀਫ ਕੀਤੀ ਜਾਵੇ, ਕਿ ਮੈਨੂੰ ਨੁਮਾਇਆ ਕੀਤਾ ਜਾਵੇ, ਮੈਨੂੰ ਉਜਾਗਰ ਕੀਤਾ ਜਾਵੇ, ਲੋਕਾਂ ਦੇ ਸਾਹਮਣੇ ਮੈਨੂੰ ਬੜਾ ਚੜ੍ਹਾ ਅਤੇ ਪੇਸ਼ ਕੀਤਾ ਜਾਵੇ, ਬਲਕਿ ਗੁੰਮਨਾਮੀ ਦੀ ਜ਼ਿੰਦਗੀ ਨੂੰ ਤਰਜੀਹ ਦੇ ਸੀ। ਇਹ ਦੋ ਚੀਜ਼ਾਂ ਮੋਮਿਨ ਜਮ੍ਹਾਂ ਪੈਂਦੀਆਂ ਨੇ। ਮੋਮਿਨ ਗੋਸ਼ਾ ਨਸ਼ੀਨ ਵੀ ਨਹੀਂ ਹੁੰਦਾ, ਮੈਦਾਨ 'ਚ ਰਹਿੰਦਾ ਹੈ, ਵਰ ਕਰਦਾ ਹੈ, ਇਜਤਮਾਹੀ ਅਮੂਰ ਅੰਜਾਮ ਦਿੰਦਾ ਹੈ, ਮੁਆਸ਼ਰੇ 'ਚ ਰਹਿੰਦਾ ਹੈ, ਲੇਕਿਨ ਨਾਲ ਉਸਦੀ ਜਿਹੜੀ ਹਦਫ ਔਰ ਸੋਚ ਹੈ ਉਹ ਸਿਰਫ ਖੁਦਾ ਦੀ ਜ਼ਾਤ ਹੁੰਦੀ, ਆਪਣੀ ਜ਼ਾਤ ਔਰ ਆਪਣਾ ਨਸ ਵੀ ਨਹੀਂ ਹੁੰਦਾ। ਚਾਹੇ ਮੁਆਸ਼ਰੇ ਔਰ ਫੀਲਡ ਔਰ ਸੋਸ਼ਲ ਵਰਕਰ ਹੈ, ਸਮਾਜੀ ਕਾਰਕੁਨ ਹੈ, ਖਿਦਮਤ ਖਲ ਕਰ ਰਿਹਾ ਹੈ, ਨੇਕੀਆਂ ਬਜਾ ਲਾ ਰਿਹਾ ਹੈ, ਇਬਾਦਤ ਬਜਾ ਲਾ ਰਿਹਾ ਹੈ ਤਨਹਾਈ ਵਿੱਚ ਜਾਂ ਅਮੂਮ ਮਹਿਫਲਾਂ 'ਚ, ਲੇਕਿਨ ਉਹਦਾ ਆਪਣਾ ਜੋ ਹੈ ਨਜ਼ਰੀਆ, ਉਹਦਾ ਜੋ ਹਦਫ ਹੈ, ਫਕਤ ਅੱਲਾਹ ਤਾਲਾ ਦੀ ਜ਼ਾਤ ਹੈ। ਲਿਹਾਜ਼ਾ ਹੁਣ ਜਿਸ ਦਾ ਮਕਸਦ ਖੁਦਾ ਹੋਵੇ, ਉਹਨੂੰ ਆਪਣੀ ਤਾਰੀਫ ਨਾਲ ਕਿਆ ਗਰਜ਼ ਕਿ ਲੋਕ ਨੂੰ ਅੱਛਾ ਸਮਝਣ, ਬੁਰਾ ਸਮਝਣ। ਇੱਕ ਮਸ਼ਹੂਰ ਵਾਕਿਆ ਬਿਆਨ ਕਰ ਦੇਣ, ਹਜ਼ਰਤ ਬਹਲੋਲ ਬਹੁਤ ਆਕਿਲ ਔਰ ਦਾਨਾ ਇਨਸਾਨ ਹਨ ਔਰ ਮੁਹਿੱਬ ਅਹਿਲ ਬੈਤ ਗੁਜ਼ਰਨ, ਉਹ ਵਕਤ ਦੇ ਬਹੁਤ ਬੜੇ ਵਲੀ ਹਨ, ਯਾਨੀ ਅਹਿਲ ਬੈਤ ਦੇ ਨੌਕਰ ਹਨ। ਕੋਈ ਵੀ ਵਲੀ ਉਦਾਂ ਬਣਦਾ ਜਦੋਂ ਅਹਿਲ ਬੈਤ ਦੀ ਨੌਕਰੀ, ਜਿਹੜਾ ਅਹਿਲ ਬੈਤ ਤੋਂ ਦੂਰ ਹੋਵੇ ਉਹਨੂੰ ਅਸੀਂ ਵਲੀ ਮੰਨਦੇ ਹੀ ਨਹੀਂ, ਕਿਉਂਕਿ ਮਰਕਜ਼ ਵਿਲਾਇਤ ਤੋਂ ਦੂਰ ਹੋ ਗਿਆ ਨਾ। ਵਿਲਾਇਤ ਮੁਆਬ ਮੌਲੇ ਕਾਇਨਾਤ ਦੀ ਜ਼ਾਤ ਹੈ, ਜਿਸ ਦਿਲ ਵਿੱਚ ਅਲੀ ਨਹੀਂ ਵਸਦਾ, ਮੌਲਾ ਹਸਨ ਹੁਸੈਨ ਦੀ ਮੁਹੱਬਤ ਨਹੀਂ, ਜਨਾਬ ਸਈਦਾ ਦਾ ਇਹਤਰਾਮ ਨਹੀਂ ਹੈ, ਉਸ ਇਨਸਾਨ ਦੀ ਕੋਈ ਹੈਸੀਅਤ ਦੋ ਟੱਕੀ ਦੀ ਨਹੀਂ ਹੈ ਅੱਲਾ ਦੀ ਬਰਗਾਹ 'ਚ। ਲਿਹਾਜ਼ਾ ਬਹੁਤ ਬੜਾ ਮੁਹਿੱਬ ਅਹਿਲ ਬੈਤ, ਆਰਿਫ ਇਨਸਾਨ, ਵਲੀ ਇਨਸਾਨ ਹਜ਼ਰਤ ਬਹਲੋਲ, ਇੱਕ ਨੇਕ ਇਨਸਾਨ ਗੁਜ਼ਰੇ, ਮੁਹਿੱਬ ਅਹਿਲ ਬੈਤ ਦੇ ਚਾਹਣ ਵਾਲੇ, ਬਹੁਤ ਸਮਝਦਾਰ, ਜ਼ਹੀਨ, ਦਾਨਾ, ਅਕਲਮੰਦ, ਜਿਹਨੂੰ ਅੱਲਾਹ ਤਾਲਾ ਨੇ ਨੂਰ ਅਤਾ ਕੀਤਾ, ਮਾਰਫਤ ਅਤਾ ਕੀਤੀ ਆਈ, ਬਸੀਰਤ ਅਤਾ ਕੀਤੀ, ਜਿਸ ਤਰ੍ਹਾਂ ਇੱਕ ਮੋਮਿਨ ਹੋਣਾ ਚਾਹੀਦਾ ਹੈ, ਮੁਹਿੱਬ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਮੋਮਿਨ। ਉਹਨਾਂ ਨੇ ਇੱਕ ਸ਼ਖਸ ਮਸਜਿਦ ਬਣਾ ਰਿਹਾ ਆਈ, ਉਹਨਾਂ ਪੁੱਛਿਆ ਕਿ ਮਸਜਿਦ ਜਿਹੜੀ ਤੂੰ ਬਣਾ ਰਿਹਾ, ਤਾਮੀਰ ਕਰ ਰਿਹਾ, ਇਸ ਤੇਰੀ ਮਸਜਿਦ ਦੇ ਤਾਮੀਰ ਕਰਨ ਦਾ ਤੇਰਾ ਮਕਸਦ ਕਿਆ ਹੈ? ਆਇਆ ਤੂੰ ਖੁਦਾ ਦੀ ਖਾਤਰ, ਖੁਦਾ ਦੀ ਰਜ਼ਾ ਦੀ ਖਾਤਰ ਮਸਜਿਦ ਤਾਮੀਰ ਕਰ ਰਿਹਾ ਹੈ, ਜੇ ਤੂੰ ਆਪਣੇ ਜ਼ਾਤ ਦੀ ਖਾਤਰ ਤਾਮੀਰ ਕਰ ਰਿਹਾ? ਉਸ ਸ਼ਖਸ ਨੇ ਆਖਿਆ ਕਿ ਨਹੀਂ, ਮੈਂ ਤਾਂ ਅੱਲਾਹ ਤਾਲਾ ਦੀ ਜ਼ਾਤ ਦੀ ਖਾਤਰ ਕਰ ਰਿਹਾ। ਬਹਿਲੋਲ ਨੇ ਰਾਤ ਨੂੰ ਆਪਣੇ ਨਾਂ ਦੀ ਤਖਤੀ ਲਿਖਤੇ ਮਸਜਿਦ ਬਹਿਲੋਲ, ਉਸ ਮਸਜਿਦ ਦੇ ਗੇਟ 'ਤੇ ਨਸਬ ਕਰ ਛੋੜੀ ਉਹ ਤਖਤੀ, ਆਵੀਜ਼ਾਂ ਕਰ ਦਿੱਤੀ, ਲਟਕਾ ਦਿੱਤੀ। ਦੂਸਰੇ ਦਿਨ ਜਦ ਉਹ ਸ਼ਖਸ ਜਿਹੜਾ ਤਾਮੀਰ ਕਰ ਰਿਹਾ ਸੀ, ਜਦ ਉਹ ਮਸਜਿਦ 'ਚ ਗਿਆ, ਉਸਨੇ ਵੇਖਿਆ ਤਾਂ ਇੱਥੇ ਬਹਿਲੋਲ ਦਾ ਨਾਂ ਲਿਖਿਆ, ਮਸਜਿਦ ਬਹਿਲੋਲ। ਉਹਨੇ ਜਨਾਬ ਬਹਿਲੋਲ ਨੂੰ ਤਲਬ ਕੀਤਾ ਔਰ ਬੜਾ ਗੁੱਸੇ ਹੋਇਆ। ਉਸ ਆਖਿਆ, ਜਨਾਬ ਬਹਿਲੋਲ, ਇਹ ਤਖਤੀ ਤੁਸਾਂ ਲਾਈ ਆਈ, ਨਸਬ ਕੀਤੀ ਰਾਤ ਨੂੰ? ਉਹਨਾਂ ਆਖਿਆ ਜੀ। ਉਹਨਾਂ ਆਖਿਆ, ਇਹ ਮਸਜਿਦ ਤੁਸਾਂ ਬਣਾਈ? ਉਹਨਾਂ ਆਖਿਆ ਨਹੀਂ। ਉਹਨਾਂ ਆਖਿਆ, ਮਸਜਿਦ ਕਿਵੇਂ ਬਣਾਈ? ਉਹਨਾਂ ਆਖਿਆ ਤੁਸਾਂ ਬਣਾਈ।
ਉਹਨਾਂ ਕਿਹਾ ਮਸਜਿਦ ਦੀ ਤਾਮੀਰ ਮੈਂ ਕੀਤੀ ਹੈ ਅਤੇ ਆਪਣੇ ਨਾਂ ਦੀ ਤੂੰ ਮਸਜਿਦ ਬਣਾ ਅਤੇ ਆਪਣਾ ਨਾਂ ਲਿਖ ਛੋੜਿਆ ਮਸਜਿਦ ਬਹਿਲੋਲ, ਮਿਹਨਤ ਮੇਰੀ ਹੋਈ ਹੈ, ਖਰਚਾ ਮੇਰਾ ਹੋਇਆ, ਨਾਂ ਤੇਰਾ ਲਿਖਿਆ। ਜਨਾਬ ਬਹਿਲੋਲ ਫਰਮਾਇਆ ਇਹ ਤਾਂ ਸਵਾਲ ਮੈਂ ਪਹਿਲੇ ਤੈਥੋਂ ਇਜਾਜ਼ਤ ਲਈ ਆਈ ਔਰ ਪੁੱਛਿਆ ਆਈ ਕਿ ਬੰਦੇ ਖੁਦਾ ਇਹ ਦੱਸਾ ਜਿਹੜੀ ਮਸਜਿਦ ਤਾਮੀਰ ਕਰ ਰਿਹਾ ਹੈ ਤੇਰੀ ਮਸਜਿਦ ਦੀ ਤਾਮੀਰ ਦਾ ਮਕਸਦ ਤੇਰਾ ਕਿਆ ਹੈ? ਆਇਆ ਤੂੰ ਆਪਣੇ ਮਾਲਿਕ ਦੀ ਰਜ਼ਾ ਚਾਹੁੰਦਾ ਜਾਂ ਆਪਣੀ ਆਪਣੀ ਖਾਤਰ, ਆਪਣੀ ਸ਼ੋਹਰਤ ਦੀ ਖਾਤਰ? ਤੂੰ ਆਖਿਆ ਕਿ ਨਹੀਂ, ਮੇਰਾ ਮਕਸਦ ਤਾਂ ਖੁਦਾ ਹੈ। ਮੈਂ ਸੋਚਿਆ ਜਬ ਇਸ ਸ਼ਖਸ ਦਾ ਮਸਜਿਦ ਖੁਦਾ ਹੈ, ਹਦਫ ਖੁਦਾ ਹੈ, ਖੁਦਾ ਦੀ ਖਾਤਰ ਤਾਮੀਰ ਕਰ ਰਿਹਾ ਹੈ, ਤਾਂ ਫਿਰ ਉਸ ਉੱਤੇ ਮਸਜਿਦ ਦੇ ਬਹਿਲੋਲ ਲਿਖੇ ਹੋਏ, ਜਿਸ ਦਾ ਨਾਂ ਲਿਖੇ ਹੋਏ, ਫਿਰ ਖੁਦਾ ਤਾਂ ਵੇਖ ਰਿਹਾ ਅਤੇ ਕਿਸ ਨੇ ਤਾਮੀਰ ਕੀਤੀ। ਗੋਇਆ ਕਿ ਜਨਾਬ ਬਹਿਲੋਲ ਨੇ ਉਸਦਾ ਇਮਤਿਹਾਨ ਲਿਆ। ਹਜ਼ਰਤ ਬਹਿਲੋਲ ਨੂੰ ਆਪਣੇ ਨਾਮ ਨਾਲ ਗਰਜ਼ ਨਾ ਆਈ, ਲੇਕਿਨ ਉਸ ਸ਼ਖਸ ਨੂੰ ਹਜ਼ਰਤ ਬਹਿਲੋਲ ਨੇ ਤਰਬੀਅਤ ਕਰਨੀ ਆਈ ਔਰ ਨਸੀਹਤ ਕਰਨੀ ਆਈ ਔਰ ਹਿਦਾਇਤ ਕਰਨੀ ਆਈ ਕਿ ਦੇਖ, ਜਬ ਤੱਕ ਤੇਰੀ ਨੀਅਤ ਖਾਲਿਸ ਨਾ ਹੋਵੇ ਤੇਰੇ ਅਮਲ ਦਾ ਕੋਈ ਫਾਇਦਾ ਨਹੀਂ। ਇਹ ਇੱਕ ਵਾਕਿਆ ਹੈ, ਲੇਕਿਨ ਇਬਰਤ ਹੈ ਬਹੁਤ ਬੜੇ ਲੋਕਾਂ ਵਾਸਤੇ, ਇਹ ਸਾਡੇ ਸਭ ਵਾਸਤੇ ਇਬਰਤ ਹੈ ਕਿ ਹਜ਼ਰਤ ਬਹਿਲੋਲ ਨੇ ਕੈਸੀ ਦਨਾਈ ਔਰ ਹਿਕਮਤ ਦੀ ਬਾਤ ਕੀਤੀ ਹੈ ਕਿ ਕਿਤਨੇ ਲੋਕ ਇਸ ਬਾਤ ਔਰ ਹਿਕਮਤ ਤੋਂ ਜੋ ਹੈ ਉਹ ਉਹਨਾਂ ਦੀ ਇਸਲਾਹ ਹੋ ਸਕਦੀ ਹੈ। ਲਿਹਾਜ਼ਾ ਆਪਣੀ ਤਾਰੀਫ ਕਰਨਾ ਬਹੁਤ ਬੁਰੀ ਬਾਤ ਹੈ। ਇੱਕ ਜਗ੍ਹਾ 'ਤੇ ਦੂਸਰੀ ਰਵਾਇਤ ਹੈ, ਮੌਲਾ ਅਲੀ ਮੂਸਾ ਰਜ਼ਾ ਅਲੈਹ ਸਲਾਮ ਫਰਮਾਨ, ਹਜ਼ਰਤ ਅਲੀ ਬਿਨ ਮੂਸਾ ਰਜ਼ਾ ਅਲੈਹ ਸਲਾਮ, ਮੌਲਾ ਰਜ਼ਾ ਅਲੈਹ ਸਲਾਮ, ਕਿ 10 ਚੀਜ਼ਾਂ ਖੂਬੀਆਂ ਔਰ ਕਮਾਲਾਤ, ਅਲ ਆਸ਼ਰਾ ਵਮਲ ਆਸ਼ਰਾ, ਔਰ 10ਵੀਂ ਚੀਜ਼ ਜਿਹੜੀ ਹੈ ਕੀਲ ਆਲਾ ਪੁੱਛਿਆ ਗਿਆ ਕਿ 10ਵੀਂ ਚੀਜ਼ ਕਿਆ ਕਿਆ ਖੂਬੀ ਹੈ, ਮੌਲਾ ਫਰਮਾਨ ਕਾਲਾ ਅਲੈਹ ਸਲਾਮ ਕਿ ਲਾ ਯਰਾਹਦਨ ਇਲਾ ਕਾਲਾ ਵਾ ਖੈਰੁਨ ਮਿੰਨੀ ਵਤਕਾ, ਕਿ ਇੱਕ ਮੋਮਿਨ ਦੀ ਸਭ ਤੋਂ ਬੜੀ ਖੂਬੀ ਹੈ ਕਿ ਜਿਸ ਇਨਸਾਨ ਨੂੰ ਮੋਮਿਨ ਵੇਦਾ ਹੈ, ਜਿਸ ਦਾ ਵੀ ਜ਼ਿਕਰ ਸਾਹਮਣੇ ਆਉਂਦਾ ਹੈ, ਇਹ ਮੋਮਿਨ ਆਉਂਦਾ ਕਿ ਉਹ ਮੈਥੋਂ ਬਿਹਤਰ ਵੀ ਹੈ ਔਰ ਮੁਤਕੀ ਵੀ ਹੈ। ਇਹ ਖੂਬੀ ਹੈ ਕਿ ਹਮੇਸ਼ਾ ਦੂਸਰਿਆਂ ਨੂੰ ਆਪਣੇ ਆਪ ਤੋਂ ਬਿਹਤਰ ਸਮਝਣਾ। ਜੋ ਇਨਸਾਨ ਆਪਣੀ ਜ਼ਿੰਦਗੀ ਵਿੱਚ ਹਰ ਦੂਸਰੇ ਇਨਸਾਨ ਨੂੰ ਆਪਣੀ ਜ਼ਾਤ ਨੂੰ ਅਫਜ਼ਲ ਸਮਝਦਾ, ਬਿਹਤਰ ਸਮਝਦਾ ਹੈ, ਅਦਾ ਕਿ ਹੋਵਾ ਖੈਰੁਨ ਮਿੰਨੀ, ਕਿ ਉਹ ਮੈਥੋਂ ਬਿਹਤਰ ਹੈ, ਇਹ ਇਨਸਾਨ ਕਦੀ ਗੁੰਮਰਾਹ ਨਹੀਂ ਹੋ ਸਕਦਾ, ਇਹਦੀਆਂ ਨੇਕੀਆਂ ਜ਼ਾਇਆ ਨਹੀਂ ਹੋ ਸਕਦੀਆਂ, ਇਸ ਉੱਤੇ ਅੱਲਾਹ ਦਾ ਗਜ਼ਬ ਨਹੀਂ ਹੋ ਸਕਦਾ। ਇੱਕ ਮਜ਼ਬੂਤ ਬੁਨਿਆਦ ਔਰ ਸਹਾਰੇ 'ਤੇ ਕਾਇਮ ਹੈ, ਇਹਦਾ ਈਮਾਨ ਮਜ਼ਬੂਤ ਹੈ, ਇੱਕ ਅਖਲਾਕ ਦੀ ਬੁਲੰਦੀ 'ਤੇ ਫਾਇਜ਼ ਹੈ, ਇਹ ਉਹ ਇਨਸਾਨ ਹੈ ਜਿਸ ਉੱਤੇ ਖੁਦਾ ਵੀ ਖੁਸ਼ ਹੈ ਔਰ ਲੋਕਾਂ ਦੀ ਨਿਗਾਹ ਵਿੱਚ ਇਹਦਾ ਬਹੁਤ ਬੜਾ ਮਕਾਮ, ਇਹਦੀ ਪਰਸਨੈਲਿਟੀ ਔਰ ਸ਼ਖਸੀਅਤ ਹੈ, ਇਸ ਨੇ ਆਪਣੀ ਸ਼ਖਸੀਅਤ ਨੂੰ ਬਣਾ ਲਿਆ ਹੈ। ਇਸ ਨੂੰ ਆਖਿਆ ਜਾਂਦਾ ਸ਼ਖਸੀਅਤ, ਇਹਨੂੰ ਆਖਿਆ ਜਾਂਦਾ ਇੱਕ ਮੈਰਿਟ, ਇੱਕ ਮਿਆਰ, ਇੱਕ ਅਜ਼ਮਤ, ਮਾਂ ਕਿਰਦਾਰ ਹੋਣਾ। ਕਿਆ ਹੈ ਕਿ ਹਮੇਸ਼ਾ ਜਿੱਦਾਂ ਇਹ ਤਸੱਵਰ ਹੋਵੇ ਕਿ ਸਾਰੀ ਕਾਇਨਾਤ ਮੈਥੋਂ ਬਿਹਤਰ, ਜਿਸ ਮੂਮਿਨ ਦਾ ਵੀ ਜ਼ਿਕਰ ਹੋਵੇ ਇਹਦਾ ਨਜ਼ੀਰ ਹੋਵੇ ਖੈਰੁਨ ਮਿੰਨੀ, ਕਿ ਉਹ ਮੈਥੋਂ ਬਿਹਤਰ ਹੈ, ਇਹਨਾਂ ਕਿ ਅਨਾ ਖੈਰੁਨ ਮੈਨੂੰ, ਮੈਂ ਬਿਹਤਰ ਹਾਂ। ਇਬਲੀਸ ਨੇ ਕਿਆ ਆਖਿਆ ਹੀ, ਅਨਾ ਖੈਰੁਨ ਮੈਨੂੰ, ਕਿ ਮੈਂ ਬਿਹਤਰ ਹਾਂ। ਫਿਰ ਨਤੀਜਾ ਕਿਆ ਮਿਲਿਆ, ਅੱਲਾ ਨੇ ਵੀ ਉਸ 'ਤੇ ਲਾਨਤ ਕੀਤੀ ਔਰ ਪੂਰੀ ਕਾਇਨਾਤ ਲਾਨਤਾਂ ਦਾ ਹੱਕਦਾਰ ਬਣ ਗਿਆ। ਉਹ ਹੱਕਦਾਰ ਬਣ ਗਿਆ ਲਾਨਤਾਂ ਦਾ ਕਦਾਂ, ਜਦੋਂ ਉਸਨੇ ਆਖਿਆ ਕਿ ਮੈਂ ਬਿਹਤਰ ਹਾਂ। ਇਹ ਫਿਰੌਨੀਅਤ ਹੈ, ਅਨਾ ਰੱਬੁਕ ਮੁਲਾਲਾ, ਫਿਰੌਨ ਇੱਕ ਕਿਰਦਾਰ ਦਾ ਨਾਂ ਹੈ, ਇਸੇ ਤਰ੍ਹਾਂ ਇਬਲੀਸੀਅਤ ਵੀ ਇੱਕ ਕਿਰਦਾਰ ਆ, ਕਿਹੜਾ ਮਨਫੀ ਕਿਰਦਾਰ, ਇਹ ਕਿਹੜਾ ਮਨਫੀ ਕਿਰਦਾਰ ਦਾ ਨਾਮ ਹੈ। ਲਿਹਾਜ਼ਾ ਜਿਸ ਵਿੱਚ ਵੀ ਫਿਰੌਨ ਵਾਲੀ ਵਸਫ ਔਰ ਸ਼ੈਤਾਨ ਵਾਲੀ ਵਸਫ ਪਾਈ ਹੋਈ ਅਸੀਂ, ਉਹਨਾਂ ਦਾ ਕਿਹੜੇ ਨਾਰੇ ਹਨ ਕਿ ਅਸੀਂ ਬਿਹਤਰ ਹਾਂ? ਫਿਰੌਨ ਨੇ ਵੀ ਆਖਿਆ ਮੈਂ ਬਿਹਤਰ ਹਾਂ, ਨਾ ਰੱਬੁਕ ਮੁਲਾਲਾ, ਅਤੇ ਸ਼ੈਤਾਨ ਵੀ ਆਖਿਆ ਨਾ ਖੈਰੁਨ ਮੈਨੂੰ, ਮੈਂ ਬਿਹਤਰ ਹਾਂ। ਅੱਲਾਹ ਪਾਕ ਨੂੰ ਅਮਲ ਪਸੰਦ ਨਾ ਆਇਆ, ਉਹਦੀਆਂ ਬਾਤਾਂ ਸਾਰੀਆਂ ਰਾਏਗਾਹ ਹੋ ਗਈਆਂ, ਮਰਦੂਦ ਹੋ ਗਈਆਂ, ਰੱਦ ਹੋ ਗਈਆਂ, ਖੁਦ ਵੀ ਮਰਦੂਦ ਹੋ ਗਿਆ। ਲਿਹਾਜ਼ਾ ਇਹ ਜੋ ਹੈ ਇੱਕ ਬਹੁਤ ਬੜਾ ਬੁਰਾ ਅਮਲ ਹੈ। ਦੂਸਰੀ ਚੀਜ਼ ਜਿਹੜੀ ਹੈ ਜਿਹੜੀ ਇਨਸਾਨ ਨੂੰ ਹੀਬਾ ਦਾ ਬਾਇਸ ਬਣਦੀ, ਹਸਦ ਹੈ। ਅਲ ਅਸੂਦ ਲਾ ਯਸੂਦ, ਹਸਦ ਇਨਸਾਨ ਕਦੀ ਕਾਮਯਾਬ ਨਹੀਂ ਹੁੰਦਾ, ਹਸਦ ਨੇਕੀ ਨੂੰ ਖਾ ਬਹਿੰਦਾ ਹੈ। ਅੱਲਾਹ ਤਾਲੂ ਨਿਥਾਈ ਨਾ ਪਸੰਦ ਅਮਲ, ਮੋਮਿਨ ਦਾ ਕੰਮ ਹੈ ਰਸ਼ ਕਰਨਾ, ਦੂਸਰਿਆਂ ਉੱਤੇ ਰਸ਼ ਕਰਨਾ, ਨਾ ਕਿ ਹਸਦ ਕਰਨਾ। ਹਸਦ ਇੱਕ ਬਹੁਤ ਬੜੀ ਬੁਰਾਈ ਹੈ ਔਰ ਮੌਲਾ ਫਰਮਾਨ ਕਿ ਹਸਦ ਇਨਸਾਨ ਆਪਣਾ ਨੁਕਸਾਨ ਕਰਦਾ ਹੈ, ਕਿ ਜਬ ਤੱਕ ਹਸਦ ਕਰਦਾ, ਜਬ ਤੱਕ ਦੁਨੀਆ 'ਚ ਹੈ, ਉਹ ਇੱਕ ਰੂਹਾਨੀ ਅਜ਼ਾਬ ਵਿੱਚ ਮੁਬਤਲਾ ਹੈ, ਉਹਨੂੰ ਸੁੱਖ ਦਾ ਸਾਹ ਨਾ ਸੀ, ਰਾਹਤ ਦੀ ਜ਼ਿੰਦਗੀ ਨਸੀਬ ਨਾ ਸੀ, ਬੇਕਰਾਰ ਰਹਾ ਸੀ। ਹਸਦ ਇਨਸਾਨ ਹਮੇਸ਼ਾ ਬੇਕਰਾਰ ਹੈ, ਹਸਦ ਇਨਸਾਨ ਜੋ ਹੈ
ਉਸ ਵਾਸਤੇ ਸਕੂਨ ਖਤਮ ਹੋਇਆ ਸੀ। ਲੇਕਿਨ ਉਹਨੂੰ ਸਕੂਨ ਮਿਲ ਸੀ ਜਿਸ 'ਚ ਹਸਦ ਨਹੀਂ ਹੈ, ਜਿਹੜਾ ਇਨਸਾਨ ਹਸਦ ਨਹੀਂ ਕਰਦਾ, ਜਿਹਦਾ ਜਿਸ ਦਾ ਈਮਾਨ ਔਰ ਯਕੀਨ ਹੈ ਅੱਲਾਹ ਦੀ ਜ਼ਾਤ 'ਤੇ ਕਿ ਅੱਲਾਹ ਪਾਕ ਨੂੰ ਨਿਮਤ ਅਤਾ ਕੀਤੀ ਹੈ ਫਲਾਂ ਨੂੰ, ਉਸਦੇ ਕੋਲ ਖਜ਼ਾਨੇ 'ਚ ਕਮੀ ਨਹੀਂ ਹੈ, ਉਹ ਅੱਲਾਹ ਤਾਲਾ ਮੈਨੂੰ ਵੀ ਅਤਾ ਕਰ ਸਕਦਾ ਹੈ। ਮੂਮਿਨ ਰਸ਼ ਕਰਦਾ ਹੈ ਕਿ ਯਾ ਅੱਲਾਹ ਮੈਨੂੰ ਵੀ ਅਤਾ ਕਰ, ਲੇਕਿਨ ਕਦੀ ਹਸਦ ਨਹੀਂ ਕਰਦਾ। ਹਸਦ ਮਾਨਾ ਕਿ ਯਾ ਅੱਲਾਹ ਉਸ ਕੋਲ ਨਿਮਤ ਵਾਪਸ ਲੈ ਲੈ, ਕਿਤਨੀ ਬੁਰੀ ਬਾਤ ਹੈ, ਕਿਤਨਾ ਬੜਾ ਐਬ ਹੈ ਕਿ ਅੱਲਾਹ ਨੇ ਇੱਕ ਨਿਮਤ ਅਤਾ ਕੀਤੀ ਮਸਲਤ ਦੀ ਬੁਨਿਆਦ 'ਤੇ, ਜਦਕਿ ਉਹਦੇ ਖਜ਼ਾਨੇ 'ਚ ਕੋਈ ਕਮੀ ਨਹੀਂ, ਜਿਸ ਨੂੰ ਚਾਹੇ ਅਤਾ ਕਰੇ, ਜਿਹਨੂੰ ਚਾਹੇ ਮਾਹਰੂਮ ਕਰੇ। ਗੋਇਆ ਕਿ ਇਸਨੇ ਮਾਲਿਕ ਦੇ ਫੈਸਲੇ ਦੀ ਮੁਖਾਲਫਤ ਕੀਤੀ, ਇਸ ਵਾਸਤੇ ਇਹਨੂੰ ਕੁਫਰ ਆਖਿਆ ਗਿਆ। ਹਸਦ ਇੱਕ ਕੁਫਰ ਆ, ਕਿਉਂ? ਕਿਉਂਕਿ ਇਸਨੇ ਮਾਲਿਕ ਦੇ ਫੈਸਲੇ ਦਾ ਮੁਖਾਲਫਤ ਕਰ ਦਿੱਤੀ। ਉਸ ਸ਼ਖਸ ਦੀ ਮੁਖਾਲਫਤ ਨਹੀਂ ਹੈ, ਇਹ ਅੱਲਾਹ ਦੀ ਮੁਖਾਲਫਤ ਹੈ, ਅੱਲਾਹ ਦੇ ਫੈਸਲੇ ਦੀ ਮੁਖਾਲਫਤ ਹੈ। ਲਿਹਾਜ਼ਾ ਹਸਦ ਇਨਸਾਨ ਜਿਹੜਾ ਹੈ, ਮੁਲਫ ਮੈਨ ਦੁਨੀਆ 'ਚ ਇਹ ਨੁਕਸਾਨ ਕਿ ਜਦ ਤੱਕ ਜ਼ਿੰਦਾ ਹੈ ਉਹਨੂੰ ਰੂਹਾਨੀ ਅਜ਼ਾਬ ਮੁਬਤਲਾ ਹੈ, ਔਰ ਮਰਨ ਤੋਂ ਬਾਅਦ ਜਹੰਨਮ ਦੇ ਅਜ਼ਾਬ ਮੁਬਤਲਾ ਹੋਇਆ ਸੀ, ਕਿਉਂਕਿ ਹਸਦ ਦੀ ਤਮਾਮ ਨੇਕੀਆਂ ਖਤਮ ਹੋਇਆ ਸਨ। ਜਿਸ ਕੋਲ ਨੇਕੀ ਨਾ ਹੋਏ ਉਹ ਜਹੰਮੀ, ਨੇਕੀ ਕਿਵੇਂ ਖਤਮ ਹੋ ਸਕਣ? ਹਸਦ ਨਾਲ। ਲਿਹਾਜ਼ਾ ਹਸਦ ਜੈਸੀ ਬਿਮਾਰੀ ਤੂੰ ਹਰ ਇਨਸਾਨ ਨੂੰ ਆਪਣਾ ਦਮਨ ਬਚਾਉਣਾ ਚਾਹੀਦਾ ਹੈ, ਔਰ ਮੋਮਿਨ ਇਨਸਾਨ ਕਦੀ ਹਸਦ ਨਾ ਕਰ ਸੀ। ਲਿਹਾਜ਼ਾ ਜਿਹੜਾ ਗੀਬਤ ਕਰ ਰਿਹਾ ਹੈ, ਇਹਦੇ ਉਲਮਾ ਨੇ ਬਿਆਨ ਕੀਤਾ ਹੈ, ਹਰ ਗੀਬਤ ਕਰਨ ਵਾਲਾ ਇਨਸਾਨ ਇਹਦੀ ਬੈਗ 'ਚ ਕਿਆ ਹੈ? ਹਸਦ ਹੈ, ਕਿਉਂਕਿ ਉਸਨੇ ਹਸਦ ਕਰਦਾ ਇਸ ਵਾਸਤੇ ਗੀਬਤ ਕਰ ਰਿਹਾ ਹੈ। ਲਿਹਾਜ਼ਾ ਗੀਬਤ ਤੂੰ ਬਚਣਾ ਹੈ ਤਾਂ ਪਹਿਲਾਂ ਇਨਸਾਨ ਆਪਣੇ ਦਿਲ 'ਚ ਹਸਦ ਤੂੰ ਪਾਕ ਕਰੇ ਆਪਣੇ ਆਪ ਨੂੰ। ਲਿਹਾਜ਼ਾ ਹਸਦ ਜੈਸੀ ਬਿਮਾਰੀਆਂ ਨੂੰ ਇਨਸਾਨ ਦੂਰ ਕਰੇ ਇਹਨਾਂ ਬਿਮਾਰੀਆਂ ਤੋਂ, ਤਾਂ ਕਿ ਉਸਦੀ ਅੱਛੀ ਜ਼ਿੰਦਗੀ ਗੁਜ਼ਰੇ, ਦੁਨੀਆ 'ਚ ਸਈਦ ਔਰ ਕਾਮਯਾਬ ਹੋਵੇ, ਆਖਰਤ 'ਚ ਸਾਦਤਮੰਦ ਔਰ ਕਾਮਯਾਬ ਹੋਵੇ, ਔਰ ਸਾਹਿਬਾਨ ਈਮਾਨ ਔਰ ਮੁਵਾਹਿਦੀਨ ਔਰ ਤੋਹੀਦ ਪ੍ਰਸਤ ਲੋਕਾਂ 'ਚ ਸ਼ਾਮਿਲ ਹੋਵੇ, ਔਰ ਸੀਮਾਨੇ 'ਚ ਉਹਨਾਂ ਲੋਕਾਂ 'ਚ ਸ਼ਾਮਿਲ ਹੋ ਜਿਹੜੇ ਮਵਾਲੀਆਂ ਨੇ ਅਹਿਲ ਬੈਤ ਮੁਹਿੱਬਾਂ ਨੇ ਅਹਿਲ ਬੈਤ ਹਨ। ਅੱਲਾਹ ਤਾਲਾ ਹਸਦ ਜੈਸੀ ਬਿਮਾਰੀਆਂ ਤੋਂ, ਬੁਖਲ, ਹਸਦ, ਗੀਬਤ, ਤਕੱਬਰ, ਫਿਰੋਨੀਅਤ, ਇਹਨਾਂ ਤੋਂ ਅੱਲਾਹ ਤਾਲਾ ਸਭ ਨੂੰ ਮਹਿਫੂਜ਼ ਰੱਖੇ, ਔਰ ਤਮਾਮ ਅਹਿਲ ਈਮਾਨ ਦੀ ਸਫੇ 'ਚ ਖਾਲਿਕ ਕਾਇਨਾਤ ਉਲਫਤ ਓ ਮੁਹੱਬਤ, ਇਤਫਾਕ ਓ ਇਤਿਹਾਦ, ਰਹਿਮ ਦਿਲੀ ਓ ਇਸਾਰ ਦੇ ਮੁਕੱਦਸ ਜਜ਼ਬਾਤ ਪੈਦਾ ਕਰੇ। ਵਾਖਰ ਦਾਵਾਨਾ ਅਲਹਮਦੁਲਿਲਾਹਿ ਰੱਬਿਲ ਆਲਮੀਨ। ਅਸਲਾਮੁ ਅਲੈਕੁਮ ਜਮੀਅਨ ਵਰਹਮਤੁਲਲਾਹਿ ਵਬਰਕਾਤੁਹ। التوبات يا سامع الأصوات يا رافع الدرجات يا ولي الحسنات.